हाँ जी मेरे दोस्तों की हाल चाल ने, उम्मीद है सारे वधिया होंगे। मैं हैगा दयाकरण, तुसी देख रहे हो दयाकरण व्लॉग्स। तो दोस्तों अज थोड़े लिए एक बड़ा ही स्पैशल जिहा कंसैप्ट है मेरे को, लाइक कि कंटेंट भी कह सकते हो कंसैप्ट भी कह सकते हो। क्यों? क्योंकि ये नवी आने वाली एक नवी टेक्नोलॉजी जिहड़ी कि बहुत सारे लोग पुछते भी होंगे, जो कंस्ट्रक्शन के असं व्लॉग्स पाने होंगे जां थोड़ी रिक्वायरमेंट भी होंगी है, क्योंकि जिदा जिदा टाइम चेंज हो रहा, टेक्नोलॉजीज भी नवी आ रही ने, तो आपको बहुत कुछ नवा भी मार्केट मिल रहा है। तो भाई की हाल चाल ने? ठीक है भाई जी, ठीक ठाक हो? मैं भाई हुणी पहली बार मेरे चैनल पर आए हैं, तो आप इंट्रोड्यूस भी करते हैं भाई, थोड़ा जिहा अपने बारे भी दस दौ, तो आप अच्छ कि बारे गल कर लगे हैं ये भी दस दौ। भाई जी मेरा नाम हैगा यदू महाजन, असी गुरदासपुर दीनानगर के लागे हैं, इतने पिंड पैंदा शादीपुर, उत्थे अपनी फैक्टरी KCM के नाम तो है। इस फैक्टरी की खासियत है जी, इतने आप फ्लाई ऐश ब्रिक्स बनाने जिहड़ी कि मॉडर्न टैक्नोलॉजी बनाई जांदियां, तो इतने आप ब्लॉक्स भी बनाई दे, कंक्रीट दे बनाई दे, मतलब हर एक चीज़ जी कंक्रीट की तो अवेलेबल चाहिए है, वो असं तो अवेलेबिलिटी इतों करा के दें। मोटी जी भाषा दसदा जब मतलब कह सकते एक ईटा आदियां से पहलियाँ, अच्छक जड़ियाँ ने मतलब लाइक थोड़ू सीमेंट वाली ईटा भी मिलने लग गई, ठीक है, सीमेंट वाली ईटा फर्शी जी टायल तुम कहने अचक वो हो गई, वो काफ़ी MMs होंगे, बिल्कुल सारे बारे थोड़ा दसागे कि लाइक वो किमें बनदिया ने, किमें को बाय कर सकते हो, क्योंकि ये बड़े प्रोफेसनल तरीके बनाते हैं, तो बड़ी दूर दूर तक सप्लाई भी करते हैं, हिमाचल पंजाब सारे के चंडी चंडीगढ़ सारे कितने पाई, जो थोड़ी रिक्वायरमेंट होते पुजती भी कर सकते हैं, तो बड़े जेन्युइन जे प्राइजिज के भी अवेलेबल ने, तो किन्नी वो कॉस्टिंग आ की प्रोसीजर होंगे सारा थोड़ा व्लॉग दसागे, इस करके व्लॉग ध्यान न देखियो, तो आओ थोड़ा थोड़ी फैक्टरी भी दिखाने हैं, तो सारे प्लस पॉइंट नुकसान तो फायदे भी दसागे कि की तो फायदे है तो की नुकसान है, आओ आप करते हैं शुरू वाले दिखाने, ज़्यादा डिटेल्स आज तुम थले चलते हो नंबर पर कॉल कर लो बाई न। दोस्तों ये सारी फैक्ट्री है, पर आप पहला ना लाइक इटा बारे दसागे, जो ब्रिक्स बनदियां ने कंक्रीट वाली वो दिखाने पहला आप, हाँ जी हाँ जी, क्योंकि इतने सारिया टायल्स ही इन्होंने को बनदिया ने। बिल्कुल भाजी, दोस्तों आप इतों शुरू करते हैं, सारों पहला थोड़ा दिखा दिए कि ये जिहड़ियां ब्रिक्स ने लाइक अजक जिहड़ियां कंक्रीट वाली जिन्हों आप कह दें है ना भाई, लाइक सीमेंट वाली जिन्हों कह दें, हाँ जी भाई, ये जिहड़ी इट हुंदी आ प्रॉपर इहदा सेम उही साइज हुंदा कि फर्क हुंदा? नहीं भाजी, इहदा साइज प्रोपर हुंदा, वो अंडर साइज हुंदी आ, ओवर साइज हुंदी आ, पर साडा साइज बिल्कुल मशीन तो निकलदा पूरा एकदम ओके हुंदा, ओके रहिंदा। अच्छा बिल्कुल जी, ये भाई तुसीं देख सकते हो कि सारियां इत्थे इट्टां इहनां कोले बणियां पईआं ने, ठीक है, ते पर ये किद्दां बणदियां ने, इहदा की प्रोसीजर आ थोनूं ओह वी दस दिओ सर, दसो फिर नाल नाल जी। जिहड़ी इट हुंदी है इहदे विच करीबन 3 to 4 चीज़ां पैंदियां, सब तो पहली चीज़ इहदे विच पैंदी है फ्लाई ऐश, फ्लाई ऐश जिहड़ा हुंदा है वो बाय प्रोडक्ट हुंदा थर्मल प्लांट का, फ्लाई ऐश की एडवांटेज ये है कि इन्हें डे बाई डे यदि स्ट्रेंथ नूं इनक्रीज़ करना हुंदा, उपरों सैकेंड जिहड़ी चीज़ पैंदी है वो पैंदी है सैंड, तो जिहड़ी थर्ड चीज़ वो पैंदा सीमेंट, तो आप उहदे विच होर पाईदा कैमिकल, वो तीन चीज़ा असीं इहदे विच पा देनी है जी, ठीक है। उस तो बाद जिहड़ी प्रोपर मिक्सिंग हुंदी है, इहनूं जिन्ना पानी की चाहिए हुंदा उन्ना पानी मिलता है, जदों यह पूरी तरह मिक्स हो जाती है तो मुंडा एक बार चैक करता है, देखो जी मुंडा चैक कर रहा, मुंडा चैक करके ये दिखता कि किन्ना क ठीक हो गई है कि नहीं, जदों ये पूरा ओके हो जाता उस तो बाद असं इनू बैल्ट नू खोल दें, बैल्ट खोल के एन पूरा उपर तक चल जाती है। अच्छा, उस तो बाद हाँ जी उधर होपर में पै जाता जी समान। तो दोस्तों तुसी देख सकते हो जिवें कि इत्थे हुण पाई जा रहे हैं, ठीक है, ये तुसी देख सकते हो दोस्तों भी इत्थों डिग रहा वे सारा मटीरियल, ठीक है, तो ये सारा हुण मिक्सचर जिहड़ा उत्थे मशीन मेन चलिया जाऊगा? हाँ जी, होपर में जाना उत्थे स्टोर होना जी, सब तो पहला जाके कन्वेयर बैल्ट तो जाएगा होपर च। ये स्पेशल मशीन है कि लाइक नॉर्मल आम मशीन? नहीं जी नहीं, ये मशीन स्पेशली गुजरात तो मैन जी बनी पई है जी। अच्छा, तो ये लाइक इलेक्ट्रिक है सारी, ऑटोमेटिक है? सब ऑटोमेटिक है जी। अच्छा, देखो जी ऑटोमेटिक आ इट आ गई, उस तो बाद स्टैकर ने अपने आप इनू चक के, अच्छा ये देखो जी स्टैकर ने अपने आप इतों चक के इनू उत्थे रख देना जी। ਇੱਟਾਂ ਬਣ ਗਈਆਂ? ਹਾਂਜੀ ਹਾਂਜੀ ਹਾਂਜੀ, ਇਹ ਪਹਿਲਾ ਪ੍ਰੋਸੈਸ ਹੈ ਜੀ। ਕਿਹੜੀ ਮਸ਼ੀਨ ਹੈ ਇਹ, ਕੀ ਚੀਜ਼ ਹੈ ਇਹ? ਭਾਜੀ PLC ਸਿਸਟਮ ਹੁੰਦਾ, ਕੰਟਰੋਲ ਪੈਨਲ ਹੈ, ਇਹ ਸਾਰੀ ਮਸ਼ੀਨ ਨੂੰ ਆਪਰੇਟ ਕਰਨ ਲਈ ਇਹ ਇਹਦੇ ਸਾਰੇ ਕੰਟਰੋਲ ਨੇ, ਠੀਕ ਹੈ। ਇਸ ਇਹ ਅਸੀਂ ਆਟੋਮੈਟਿਕ ਮੋਡ ਤੇ ਇਹਨੂੰ ਲਾ ਦਿੱਤਾ ਹੋਇਆ, ਆਟੋਮੈਟਿਕ ਮੋਡ ਤੋਂ ਲਾਉਣ ਤੋਂ ਬਾਅਦ ਇਹਨੇ ਆਪਣੇ ਆਪ ਹੀ ਮਟੀਰੀਅਲ ਫੀਡਰ ਦੇ ਅੰਦਰ ਪਾ ਦੇਣਾ, ਉਸ ਤੋਂ ਬਾਅਦ ਇਹਨੇ ਜਿਹੜਾ ਪ੍ਰੈਸ਼ਰ ਹੈ 250 ਟਨ ਦਾ ਪ੍ਰੈਸ਼ਰ ਇਹ ਇੱਥੇ ਲੱਗੂਗਾ, ਇਹ ਤਾਂ ਲੱਗ ਰਿਹਾ, ਹਾਂ 250 ਟਨ ਇੱਥੇ ਪ੍ਰੋਪਰ ਨੋਟ ਆਉਂਦਾ ਤੁਹਾਨੂੰ, ਹਾਂ ਇੱਥੇ ਸਾਰਾ ਕੁਝ ਆਪਾਂ ਐਡ ਕਰ ਦਈਦਾ, ਕਿੰਨਾ ਪ੍ਰੈਸ਼ਰ ਰੱਖਣਾ ਕਿੰਨਾ ਕੀ ਰੱਖਣਾ। ਉਸ ਤੋਂ ਬਾਅਦ ਇਹ ਪਲੇਟ ਅੱਗੇ ਆ ਗਈ ਇਹ ਚੇਨ ਦੇ ਨਾਲ, ਉਸ ਤੋਂ ਬਾਅਦ ਆਪਣਾ ਆਟੋਮੈਟਿਕ ਸਟੈਕਰ ਹੈ, ਆਟੋਮੈਟਿਕ ਸਟੈਕਰ ਇਹਨੂੰ ਚੱਕੇਗਾ,
ਇਹ ਹੁਣ ਪ੍ਰੋਪਰ ਜਿਹੜੀ ਹੈ ਇੱਟ ਤਿਆਰ ਹੋ ਗਈ ਹੈ ਨਾ ਹਾਂਜੀ ਹਾਂਜੀ ਨਹੀਂ ਇਹ ਇੱਟ ਜਿਹੜੀ ਹੈ ਇਨੀਸ਼ੀਅਲ ਸਟੇਜ ਤੇ ਹੈ ਹਜੇ ਕੱਚੀ ਹੈ ਵੈਸੇ ਹਜੇ ਕੱਚੀ ਹੈ ਇਹਨੂੰ 24 ਦਿਨ ਆਪਾਂ 24 ਘੰਟੇ ਜਿਹੜਾ ਹੈ ਸ਼ੈੱਡ ਦੇ ਅੰਦਰ ਰੱਖੀਦਾ ਕਿ ਜਿਹੜਾ ਇਹਦਾ ਮੋਇਸਚਰ ਉਹ ਨਿਕਲ ਜੇ ਅੱਛਾ ਉਸ ਤੋਂ ਬਾਅਦ 24 ਘੰਟੇ ਤੋਂ ਬਾਅਦ ਇਹਨੂੰ ਆਪਾਂ ਇਸ ਸਟੋਕ ਯਾਰਡ 'ਚ ਲੈ ਕੇ ਜਾਂਦੇ ਹਾਂ ਸਟੋਕ ਯਾਰਡ 'ਚ ਅਸੀਂ ਇੱਟਾਂ ਲਾਉਂਦੇ ਨੇ ਓਕੇ ਫਿਰ ਉਸ ਤੋਂ ਬਾਅਦ ਇਹਦੀ ਜਿਹੜੀ ਕਿਊਰਿੰਗ ਹੈ ਘੱਟੋ ਘੱਟ ਵੀ 15 ਤੋਂ 16 ਦਿਨ ਕਿਊਰਿੰਗ ਕਰਵਾਈ ਦੀ ਹੈ ਅੱਛਾ ਇਹ ਜਿਹੜੀ ਹੈ ਹੁਣ ਇਹ ਕੱਲ ਦੀ ਬਣੀ ਹੋਈ ਹੈ ਇਹ ਕੱਲ ਦੀ ਬਣੀ ਹੋਈ ਹੈ ਜੀ ਅੱਛਾ ਤੇ ਹੁਣ ਕਈ ਵਾਰੀ ਕੀ ਹੁੰਦਾ ਹਾਂ ਜੀ ਕਈ ਵਾਰੀ ਕੀ ਹੁੰਦਾ ਕਿ ਇਹਦੇ ਕਿਨਾਰੇ ਵਗੈਰਾ ਭੁਰਨ ਦੇ ਚਾਂਸਸ ਵੀ ਹੁੰਦੇ ਕਿ ਜਾਂ ਲਾਈਕ ਉਹ ਕੀ ਸਿਸਟਮ ਹੁੰਦਾ ਹੈ ਭਾਜੀ ਦੇਖੋ ਕਿਨਾਰੇ ਇਦਾਂ ਨਹੀਂ ਭੁਰਦੇ ਹੈਗੇ ਜਦੋਂ ਅਸੀਂ ਇਹਦੀ ਪ੍ਰੋਪਰ ਕਿਊਰਿੰਗ ਕਰ ਦਾਂਗੇ ਇਹਨੂੰ ਵਾਟਰ ਅੱਛੀ ਤਰ੍ਹਾਂ ਮਿਲ ਗਿਆ ਤੇ ਇੱਟ ਦੀ ਜਿਹੜੀ ਸਟਰੈਂਥ ਪੂਰੀ ਆ ਜਾਂਦੀ ਹੈ ਹੁਣ ਮੰਨ ਲਓ ਮੈਂ ਉੱਪਰੋਂ ਇੱਟ ਸੁੱਟਾਂਗਾ ਮਾੜਾ ਮੋਟਾ ਤਾਂ ਡੈਮੇਜ ਉਹਨੂੰ ਹੋਏਗਾ ਹੀ ਉਹ ਨਾਰਮਲ ਜੀ ਗੱਲ ਆ ਹਾਂਜੀ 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 ਬਸ ਉਹ ਚੀਜ਼ ਇਹ ਜਿਹੜੀਆਂ ਇੱਟਾਂ ਨੇ ਸਾਰੀਆਂ ਜਿਹੜੀਆਂ ਇਹ ਰੈਡੀ ਨੇ ਹਾਂਜੀ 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 ਇਹ ਰੈਡੀ ਨੇ ਉਹ ਰੈਡੀ ਹੈ ਸਾਡਾ ਜਿਹੜਾ ਹੁਣ ਜਿਹੜਾ ਮੇਨ ਲੋਡ ਜਾ ਰਿਹਾ ਉੱਥੋਂ ਜਾ ਰਿਹਾ ਜੀ ਉੱਥੋਂ ਜਾ ਰਿਹਾ ਅੱਛਾ ਹਾਂਜੀ ਹਾਂਜੀ ਬਿਲਕੁਲ ਤੇ ਦੋਸਤੋ ਇਹ ਜਿਹੜਾ ਸੀਗਾ ਇੱਟਾਂ ਦਾ ਪ੍ਰੋਸੀਜਰ ਸੀਗਾ ਤੇ ਅਗਲੇ ਬਣੇ ਆਪਾਂ ਹੋਰ ਕੀ ਬਣਾਉਨੇ ਆ ਬਾਈ ਇੱਥੇ ਹਾਂਜੀ ਉਹ ਵੀ ਤੁਹਾਨੂੰ ਦੱਸਦੇ ਆਂ ਜੀ ਆਜੋ ਜੀ ਤੇ ਦੋਸਤੋ ਇਦਾਂ ਨਾ ਸਾਰਾ ਪ੍ਰੋਸੀਜਰ ਚੱਲੀ ਜਾਂਦਾ ਤਾਂ ਤੁਹਾਨੂੰ ਦਿਖਾ ਵੀ ਰਿਹਾ ਕਿ ਇਦਾਂ ਇੱਥੇ ਬਣਾਉਂਦੇ ਨੇ ਇਹ ਪਰ ਤੁਸੀਂ ਲਾਈਕ ਇਹਨਾਂ ਕੋਲ ਇਹ ਚੀਜ਼ਾਂ ਲੈ ਇਹ ਕਾਦੀ ਮਸ਼ੀਨ ਲੱਗੀ ਹੋਈ ਆ ਹੁਣ ਇਹ ਭਾਜੀ ਟੇਬਲ ਲੱਗਿਆ ਪਿਆ ਮਿਕਸਚਰ ਲੱਗਿਆ ਪਿਆ ਇੱਥੇ ਜਿੰਨੂੰ ਆਪਾਂ ਟਾਈਲ ਕਹਿ ਦਿੰਦੇ ਆ ਬਲੌਕ ਕਹਿ ਦਿੰਦੇ ਆ ਇਹਨੂੰ ਕਹਿੰਦੇ ਆ ਜੀ ਡੰਬਲ ਸ਼ੇਪ ਬਲੌਕ ਅੱਛਾ ਇਹ ਮੈਜੋਰਟੀ ਚ ਗਵਰਨਮੈਂਟ ਦੇ ਕੰਮਾਂ ਵਾਸਤੇ ਜਾਂਦਾ ਹੈਗਾ ਸਾਡੇ ਇਥੋਂ ਇਹਦੀ ਸਟਰੈਂਥ ਦਾ ਸਰਟੀਫਿਕੇਟ ਆਪਾਂ ਨਾਲ ਦਿੰਦੇ ਆ ਕੋਈ ਵੀ ਆ ਕੇ ਸਾਡਾ ਲੋਡ ਚੈੱਕ ਕਰ ਲੇ ਇਹਦੀ ਸਟਰੈਂਥ ਚੈੱਕ ਕਰ ਲੇ ਪੂਰੀ ਉਹਨੂੰ ਉਹਦੀ ਸਟਰੈਂਥ ਉੱਥੇ ਆਪਾਂ ਦਿਖਾਉਂਦੇ ਆ ਚੈੱਕ ਕਰਵਾ ਕੇ ਫਿਰ ਹੀ ਮਟੀਰੀਅਲ ਦੇ ਮਾਰਕਾ ਹੁੰਦਾ ਇਸ ਤੇ ISI ਮਾਰਕਾ ਵੀ ਹੈਗਾ ਜੀ ਹਾਂਜੀ ਹਰ ਸਾਲ ਰੀਨਿਊ ਕਰਾਈਦੇ ਜੀ ਠੀਕ ਹੈ ਅੱਛਾ ਉਹ ਫਿਲਿੰਗ ਕਰ ਰਹੇ ਆ ਤੁਸੀਂ ਉਹ ਹਾਂਜੀ ਉਹ ਉਹਦੀ ਲੇਅਰਿੰਗ ਹੈ ਜੀ ਪਹਿਲਾਂ ਉਹਨੂੰ ਲੇਅਰ ਦਿੰਦੇ ਆ ਉਸ ਤੋਂ ਬਾਅਦ ਇਹਦਾ ਜਿਹੜਾ ਬੈਕ ਟੂ ਮਟੀਰੀਅਲ ਪੈਂਦਾ ਇਹ ਉਹ ਹੈ ਅੱਛਾ ਹਾਂਜੀ ਭਾਈ ਪ੍ਰੋਪਰ ਸਿਸਟਮ ਹੈ ਵੀ ਗਲਵਜ਼ ਵਗੈਰਾ ਪਾ ਕੇ ਹਾਂਜੀ ਹਾਂਜੀ ਪ੍ਰੋਪਰ ਸਾਰੇ ਨਾਲ ਕੰਮ ਕਰਦੇ ਆ ਅੱਛਾ ਇਹ ਸੁੱਕਣ ਵਾਸਤੇ ਰੱਖਦੇ ਆਪਾਂ ਹੁਣ ਹਨਾ ਹਾਂਜੀ ਹਾਂਜੀ ਇਹ ਅਸੀਂ 24 ਘੰਟੇ ਬਾਅਦ ਇਹਦੀ ਡੀਮੋਲਡਿੰਗ ਕਰਨੀ ਹੈ ਅੱਛਾ ਉਹ ਕੀ ਹੁੰਦਾ ਡੀਮੋਲਡਿੰਗ ਮਤਲਬ ਡੀਮੋਲਡਿੰਗ ਉਹਦਾ ਮਤਲਬ ਆਪਾਂ ਖੋਲਣਾ ਨਹੀਂ ਅੱਛਾ ਖੋਲਣਾ ਹੈ ਹਾਂ ਡੀਮੋਲਡਿੰਗ ਹਾਂਜੀ ਤੋ ਇਹ ਇਧਰੋਂ ਤੁਸੀਂ ਦੇਖ ਵੀ ਸਕਦੇ ਹੋ ਇਹ ਲੇਅਰ ਹੈ ਜੀ ਜਿਹੜੀ ਸਭ ਤੋਂ ਇਨੀਸ਼ੀਅਲ ਸਟੇਜ ਤੇ ਬਲੌਕ ਦੇ ਵਿੱਚ ਹੌਲੀ ਹੌਲੀ ਕਰਕੇ ਲੇਅਰ ਪੈਂਦੀ ਹੈ ਇਹ ਤੁਸੀਂ ਦੇਖੋ ਇਹ ਲੇਅਰ ਪੈ ਗਈ ਇਹ ਸੈੱਟ ਹੋ ਗਿਆ ਜੀ ਦੇਖੋ ਜੀ ਦਿਖਦਾ ਹੀ ਨਹੀਂ ਬਿਲਕੁਲ ਨਹੀਂ ਦਿਖੇਗਾ ਇਧਰੋਂ ਬਾਅਦ ਹੋਰ ਉਹ ਕੀ ਬਣ ਰਿਹਾ ਹੁਣ ਉਹ ਵੀ ਉਹ ਬਲੌਕ ਬਣ ਰਹੇ ਆ ਉਹ ਬਣ ਰਹੇ ATMM ਬਲੌਕ ਜਿਹੜੇ ਕਿ ਹੈਵੀ ਟ੍ਰੈਫਿਕ ਵਹੀਕਲਸ ਲਈ ਲੱਗਦੇ ਜਿੱਦਾਂ ਪੈਟਰੋਲ ਪੰਪਾਂ ਤੇ ਲੱਗਦੇ ਆ ਵੱਡੇ ਵੱਡੇ ਮਾਲਸ ਤੇ ਲੱਗਦੇ ਆ ਜਿੱਥੇ ਹੈਵੀ ਟ੍ਰੈਫਿਕ ਆਉਣੀ ਹੈ ਉਹਦੇ ਲਈ ਉਹਦੀ ਥਿਕਨੈਸ 80mm ਹੈ ਉਹ ਵੀ ਤੁਹਾਨੂੰ ਦਿਖਾਉਂਦੇ ਥਿਕਨੈਸ ਦਾ ਫਰਕ ਹੈ ਹਾਂਜੀ ਜੀ ਥਿਕਨੈਸ ਦਾ ਫਰਕ ਹੈ ਭਾਈ ਇਹ ਤੁਸੀਂ ਦੇਖ ਸਕਦੇ ਹੋ ਇੱਧਰ ਇਹਨਾਂ ਕੋਲ ਲਾਈਕ ਕਾਫੀ ਤਰ੍ਹਾਂ ਦੀਆਂ ਮਸ਼ੀਨਸ ਲੱਗੀਆਂ ਹੋਈਆਂ ਨੇ ਇਹ ਵੀ ਬਲੌਕ ਕੇ ਬਣਾਈ ਜਾਂਦੇ ਨੇ ਵੱਡੇ ਵਾਲੇ ਤੇ ਇਹ ਵੀ ਤੁਸੀਂ ਲਾਈਕ ਇਹਨਾਂ ਕੋਲੋਂ ਲੈ ਸਕਦੇ ਹੋ ਇੱਥੋਂ ਮਤਲਬ ਸਾਰਾ ਪਲਾਂਟ ਇਹਨਾਂ ਦਾ ਲੱਗਿਆ ਹੋਇਆ ਇੱਥੇ ਤੇ ਇਹਦੇ ਵਿੱਚ ਤੇ ਬਾਕੀ ਆ ਜਾਓ ਭਾਈ ਤੁਹਾਨੂੰ ਬਾਹਰ ਜਾ ਕੇ ਹੁਣ ਰੋਲੇ ਤੋਂ ਘੱਟ ਜਾ ਕੇ ਚੀਜ਼ਾਂ ਦਿਖਾਉਂਦੇ ਆ ਇਹ ਲੈਬ ਲਿਖਿਆ ਹੋਇਆ ਇਹ ਕੀ ਹੈ ਇਹ ਸਰ ਲੈਬ ਹੈ ਆਪਾਂ ਟੈਸਟਿੰਗ ਲਈ ਬਣਾਈ ਦੀ ਆ ਅਗਰ ਕਿਸੇ ਵੀ ਕਸਟਮਰ ਨੂੰ ਅਗਰ ਉਹ ਚਾਹੁੰਦਾ ਕਿ ਮੈਂ ਆਹਦੀ ਟੈਸਟਿੰਗ ਕਰਾਂ ਮੈਨੂੰ ਭਰੋਸਾ ਨਹੀਂ ਹੈ ਕੁਛ ਵੀ ਅਸੀਂ ਲੈਬ ਪ੍ਰੋਪਰ ਬਣਾਈ ਹੈ ਤੁਸੀਂ ਆਪਣੀ ਬ੍ਰਿਕ ਸਾਡਾ ਕੋਈ ਵੀ ਲੋਡ ਚੱਕ ਲਓ ਟਾਇਲ ਦਾ ਕੋਈ ਲੋਡ ਚੱਕ ਲਓ ਇੱਥੇ ਟੈਸਟਿੰਗ ਕਰ ਲਓ ਤੁਹਾਨੂੰ ਉਹਦੇ ਜਿਹੜੇ ਰਿਜ਼ਲਟ ਹੈ ਪੋਜ਼ਿਟਿਵ ਮਿਲਣਗੇ ਕੋਈ ਟੈਨਸ਼ਨ ਨਹੀਂ ਹੈ ਕੋਈ ਟੈਨਸ਼ਨ ਨਹੀਂ ਹੈ ਇਹ ਪ੍ਰੈਸ਼ਰ ਵਾਲੀ ਆ ਗਈ ਇਹ ਪ੍ਰੈਸ਼ਰ ਵਾਲੀ ਆ ਗਈ ਹੈ ਜੀ ਅੱਛਾ ਹਾਂਜੀ ਇਹ ਅਸੀਂ ਸਾਰੇ ਸਰਟੀਫਿਕੇਟ ਜਿਹੜੇ ਹੈਗੇ ਆ ਅਸੀਂ ਗਵਰਨਮੈਂਟ ਅਥਾਰਟੀ ਤੋਂ ਲਏ ਹੋਏ ਆ ਇਦਾਂ ਹਾਂਜੀ ਇਹ ਵੀ ਚੀਜ਼ ਮੈਨੂੰ ਬੜੀ ਵਧੀਆ ਲੱਗੀ ਯਾਰ ਕਿ ਤੁਸੀਂ ਸਾਰਾ ਕੁਝ ਲਾਈਕ ਟੈਸਟ ਕਰਕੇ ਵਿਦੇਸ਼ ਹਾਂ ਬਿਲਕੁਲ ਜੀ ਬਿਲਕੁਲ ਸਾਰਾ ਕੁਝ ਹਰ ਇੱਕ ਲੋਡ ਦੀ ਟੈਸਟਿੰਗ ਹੁੰਦੀ ਹੈ ਇਦਾਂ ਦੀ ਆਪਣੀ ਟਾਇਲਸ ਉਹ ਬਣ ਜਾਂਦੀਆਂ ਹਨਾ ਹਾਂ ਹਾਂ ਬਿਲਕੁਲ ਜੀ ਬਿਲਕੁਲ ਨਾਲੀਆਂ ਛੋਟੀਆਂ ਤੇ ਇਹ ਜਿਹੜੇ ਇਹ ਅਸੀਂ ਸਰ ਸੈਂਪਲ ਰੱਖੇ ਹੋਏ ਆ ਇਹ ਆਪਾਂ ਰੱਖਿਆ ਹੋਇਆ 20mm ਵੀ ਰੱਖਿਆ ਹੋਇਆ ਆਪਾਂ 10mm ਵੀ ਰੱਖਿਆ ਹੋਇਆ ਇਹ ਆਪਾਂ 6mm ਰੱਖੀ ਹੋਈ ਹੈ ਬਜਰੀ ਇਹ ਆਪਾਂ ਸੈਂਡ ਰੱਖੀ ਹੋਈ ਹੈ ਸਮਝ ਜਿਹੜੀ ਤੁਸੀਂ ਯੂਜ਼ ਕਰਦੇ ਹੋ ਹਾਂ ਹਾਂ ਐਕਚੁਅਲੀ ਇਹਦੀ ਟੈਸਟਿੰਗ ਹੁੰਦੀ ਹੈ ਇਹਨੂੰ ਕਹਿੰਦੇ ਸਲੰਪ ਟੈਸਟ ਕਿ ਕਿੰਨੀ ਮਿੱਟੀ ਆਉਂਦੀ ਹੈ ਰੇਤੇ ਦੇ ਵਿੱਚ ਉਹ ਵੀ ਅਸੀਂ ਟੈਸਟਿੰਗ ਕਰਵਾ ਕੇ ਦਿੰਦੇ ਆ ਅਗਰ ਕਿਸੇ ਨੂੰ ਕੋਈ ਵੀ ਪ੍ਰੋਬਲਮ ਹੋਵੇ ਬਿਲਕੁਲ ਇਹ ਵੀ ਗੱਲ ਥੋੜੀ ਬਾਕੀ ਵੀ ਸਾਰੇ ਇਹਨਾਂ ਕੋਲ ਸਰਟੀਫਿਕੇਟ ਵਗੈਰਾ ਲੱਗੇ ਨੇ ਪ੍ਰੋਪਰ ਇਹਨਾਂ ਨੇ ਇੱਥੇ ਸਾਰਾ ਕੁਝ ਲਿਖ ਕੇ ਵੀ ਲਾਇਆ ਹੋਇਆ ਵੀ ਕਿੱਦਾਂ ਕਿੱਦਾਂ ਹੈਗਾ ਬੜੀ ਵਧੀਆ ਗੱਲ ਹੈ ਯਾਰ ਵੈਸੇ ਤੁਸੀਂ ਇਦਾਂ ਸਾਰਾ ਕੁਝ ਰੱਖਿਆ ਹੋਇਆ ਛੋਟੇ ਬਲੌਕਸ ਵੀ ਹਨਾ ਤੁਹਾਡੇ ਕੋਲ ਹੈਗੇ ਆ ਬਿਲਕੁਲ ਜੀ ਬਿਲਕੁਲ ਬਾਕੀ ਤੁਹਾਨੂੰ ਬਾਹਰੋਂ ਦਿਖਾਉਂਦੇ ਆ ਚੀਜ਼ਾਂ ਵੀ ਆ ਜਾਓ ਇੱਧਰ ਹੁਣ ਜਿਹੜੇ ਨੇ ਕਾਫੀ ਜ਼ਿਆਦਾ ਕੁਆਂਟੀਟੀ 'ਚ ਇਹਨਾਂ ਕੋਲ ਇੱਥੇ ਅਵੇਲੇਬਲ ਹੁੰਦੀ ਹੈ ਜਿਹੜਾ ਕਈ ਲੋਕਾਂ ਨੇ ਸਾਨੂੰ ਇਹ ਵੀ ਹੋ ਜਾਂਦਾ ਨਾ ਕਿ ਸਾਨੂੰ ਐਡਵਾਂਸ ਆਰਡਰ ਦੇਣਾ ਪੈਂਦਾ ਕਿ ਇਦਾਂ ਦਾ ਕੋਈ ਚੱਕਰ ਹੁੰਦਾ ਨਹੀਂ ਸਰ ਆਪਣੀ ਜਿਹੜੀ ਪ੍ਰੋਡਕਸ਼ਨ ਹੈ ਡੇਲੀ ਦੀ ਕੋਈ 15 ਤੋਂ 20 ਹਜ਼ਾਰ ਟਾਈਲ ਦੀ ਹੈ ਤੇ 10,000 ਇੱਟ ਦੀ ਹੈ ਕਿਆ ਬਾਤ ਹੈ ਅਸੀਂ ਪਹਿਲਾਂ ਹੀ ਬਣਾ ਕੇ ਰੱਖੀਦੇ ਕਿਉਂਕਿ ਸਾਡੇ ਕੋਲ ਆਰਡਰ ਪਹਿਲਾਂ ਹੀ ਲੱਗੇ ਪਏ ਹੁੰਦੇ ਆ ਇਹ ਕੀ ਹੈ ਛੋਟੇ ਛੋਟੇ ਸਰ ਇਹਨੂੰ ਅਸੀਂ ਕਹਿੰਦੇ ਆ ਕਵਰ ਬਲੌਕ ਇਹ ਕਵਰ
ਪ੍ਰੋਪਰ ਤੁਸੀਂ ਇਹ ਦੇਖੋ ਕਿ ਸਾਡਾ ਬ੍ਰਾਂਡ ਨੇਮ ਹੈ, ਕੁਛ ਹੈ, ਅਗਰ ਕੋਈ ਵੀ ਦਿੱਕਤ ਆਉਂਦੀ ਹੈ ਅਸੀਂ ਉਹਦੇ ਜ਼ਿੰਮੇਵਾਰ ਹੈ ਜੀ। ਕੀ ਬਾਤ ਹੈ, ਇਹ ਵੀ ਲਾਈਕ ਪ੍ਰੋਪਰ ਫਿਰ ਬਣਦੇ ਆ ਸਟੈਂਡ? ਹਾਂਜੀ ਹਾਂਜੀ ਹਾਂਜੀ, ਇਹ ਵੀ ਬਣਦੇ ਆ, ਇਹਦੀ ਵੀ ਟੈਸਟਿੰਗ ਹੁੰਦੀ ਹੈਗੀ ਹੈ ਕਿ ਇਹ ਜਿਹੜਾ ਸਰ ਚੀਜ਼ ਹੈ ਇਹ ਅਸੀਂ ਦੁਕਾਨਦਾਰਾਂ ਨੂੰ ਦਿੰਦੇ ਹਾਂ, ਕਿਉਂਕਿ ਰਿਟੇਲ 'ਚ ਇੱਕ ਇੱਕ ਨਹੀਂ ਦੇ ਸਕਦੇ। ਦੁਕਾਨਦਾਰ 100 ਬੈਗ 500 ਬੈਗ ਸਾਡੇ ਕੋਲ ਲੈ ਕੇ ਜਾਂਦੇ ਆ, ਨਕੋਦਰ, ਜਲੰਧਰ, ਆਲ ਓਵਰ ਪੰਜਾਬ ਵਿੱਚ ਅਸੀਂ ਇਹਦੀ ਸਪਲਾਈ ਕਰਦੇ ਹਾਂ ਕਰਦੇ ਹਾਂ। ਅੱਛਾ ਹਾਂਜੀ, ਇਹ ਕਾਹਦੇ ਪਏ ਬਲੌਕ 'ਚ ਆ? ਖਾਸ ਬਾਤ ਤੁਸੀਂ ਗਰੂਵ ਦੇਖੋ, ਬਹੁਤ ਮੋਟੇ ਮੋਟੇ ਗਰੂਵ ਹੈ। ਜਿਹੜਾ ਆਮ ਟਾਇਲ ਤੁਹਾਨੂੰ ਮਿਲੇਗੀ ਉਹ ਚ ਇਹਨੇ ਗਰੂਵ ਨਹੀਂ ਹੋਣਗੇ। ਅਸੀਂ ਇਹ ਸਪੈਸ਼ਲ ਹੀ ਮੋਲਡ ਮੋਟੇ ਗਰੂਵ ਵਾਲਾ ਤਿਆਰ ਕਰਵਾਇਆ ਕਿ ਇਹਦੀ ਜਿਹੜੀ ਹੈ ਲਾਈਫ ਜ਼ਿਆਦਾ ਤੋਂ ਜ਼ਿਆਦਾ ਚੱਲੇ ਤੇ ਕਸਟਮਰ ਨੂੰ ਫਾਇਦਾ ਹੋਏ। ਠੀਕ ਹੈ, ਤੇ ਇਹ ਸਾਰੀ ਮਤਲਬ ਇਹ ਸੇਮ ਟਾਇਲ ਹੀ ਹੈ ਹਨਾ? ਹਾਂਜੀ ਸੇਮ ਟਾਇਲ। ਇਹ ਕਲਰ ਚੇਂਜ ਹੋ ਗਿਆ ਕਿ ਜਾਂ ਸਾਈਜ਼ ਵੱਡਾ ਹੋ ਗਿਆ? ਨਹੀਂ ਸਰ, ਇਹ ਇਹਦਾ ਕਲਰ ਹੈ। ਅੱਛਾ, ਅਸੀਂ ਕਲਰ ਵਾਲੀ ਵੀ ਬਣਾਉਂਦੇ ਆ, ਜਿੱਦਾਂ ਰੈੱਡ ਕਲਰ ਸਾਡਾ ਕਾਮਨ ਹੈ ਉਹ ਚੱਲਦਾ ਰਹਿੰਦਾ, ਬਾਕੀ ਅਗਰ ਕਿਸੇ ਕਸਟਮਰ ਦੀ ਹੋਰ ਕੋਈ ਡਿਮਾਂਡ ਆ ਜਾਏ ਕਲਰ ਦੀ ਉਹ ਵੀ ਆਪਾਂ ਬਣਾ ਦਈ ਦੀ ਹੈ। ਪਰ ਇਹ ਮੈਨੂੰ ਸਾਈਜ਼ ਉਹਦੇ ਨਾਲੋਂ ਮੋਟਾ ਲੱਗਣ ਦਾ। ਹਾਂਜੀ ਹਾਂਜੀ, ਇਹ 80 mm ਹੈ ਜੀ। ਅੱਛਾ, ਇਹ ਜਿਹੜੀ ਤੁਸੀਂ ਦੱਸ ਰਹੇ ਪੰਪਾਂ ਦੇ, ਪੰਪਾਂ ਤੇ ਲੱਗਦੀ ਹੈ ਜਿੱਥੇ ਹੈਵੀ ਵਹੀਕਲ ਚੱਲਦਾ ਜੀ, ਇਹ ਉਹ ਹੈ ਜੀ। ਇਹ ਤੁਸੀਂ ਵਾਵਾ ਕੁਆਂਟੀਟੀ ਫਿਰ ਬਣਾ ਕੇ, ਹਾਂ ਹਾਂ ਸਰ, ਅਸੀਂ ਇੱਧਰ ਛੱਡੋ ਸਾਡਾ, ਉੱਧਰ ਵੀ ਤੁਸੀਂ ਦੇਖੋ, ਉੱਧਰ ਵੀ ਸਾਡੇ ਬਣੇ ਪਏ ਜੀ, ਬਹੁਤ ਜ਼ਿਆਦਾ ਜੀ, ਸਾਰਾ ਉੱਧਰ ਲੱਗਿਆ ਹੋਇਆ। ਹਾਂ ਹਾਂ, ਸੇਮ ਟੂ ਸੇਮ ਸਾਰਾ, ਇਹ ਵੀ ਜਿੰਨਾ ਕੁ ਇੱਧਰ ਹੈ ਉੱਧਰ ਹੈ ਜੀ, ਇੰਨਾ ਕੁ ਉੱਧਰ। ਠੀਕ, ਹਾਂਜੀ ਹਾਂਜੀ ਹਾਂਜੀ। ਤੇ ਦੋਸਤੋ, ਇਹ ਸਾਰਾ ਹੁਣ ਇੱਟਾਂ ਦਾ ਲੋਟ ਹੈ, ਤੁਹਾਨੂੰ ਇੱਟਾਂ ਦੀ ਵੀ ਗੱਲ ਦੱਸ ਦਿਆਂ ਵੀ ਇਹਦੇ ਵਿੱਚ ਹੁਣ ਜਿੱਦਾਂ ਹੁਣ ਮੈਨੂੰ ਇੱਕ ਗੱਲ ਦੱਸਿਓ ਵੈਸੇ। ਹਾਂਜੀ ਭਾਜੀ, ਚਲੋ ਇੱਟਾਂ ਦੇ ਹੁਣ ਪੰਜਾਬ 'ਚ ਬਹੁਤ ਜਾਣੇ ਬਣਾਉਣ ਲੱਗ ਗਏ ਹੋਣੇ। ਠੀਕ ਹੈ ਜੀ, ਠੀਕ ਹੈ, ਤੇ ਵੈਸੇ ਤੁਸੀਂ ਕਾਫੀ ਪੁਰਾਣੇ ਹੋ, ਮੈਨੂੰ ਪਤਾ ਇਸ ਲਾਈਨ 'ਚ ਹਨਾ? ਹਾਂਜੀ ਹਾਂਜੀ ਭਾਜੀ, ਇਹ ਇੱਟ ਦਾ ਫਰਕ ਕਿਵੇਂ ਪਤਾ ਲੱਗਦਾ ਵੀ ਇਹ ਸਹੀ ਆ, ਮਟੀਰੀਅਲ ਪਿਆ ਜਾਂ ਗਲਤ ਪਿਆ ਜਾਂ ਕਿਵੇਂ? ਸਰ ਐਕਚੁਅਲੀ ਜਿਹੜਾ ਮੇਨ ਡਿਪੈਂਡ ਕਰਦਾ ਉਹ ਸਾਡਾ ਕਰਦਾ ਕੁਆਂਟੀਟੀ ਤੇ। ਅੱਛਾ, ਉਸ ਤੋਂ ਬਾਅਦ ਕੀ ਹੈ ਕਿ ਅਸੀਂ ਵੇਟ ਵਾਲਾ ਸਿਸਟਮ ਲਾਇਆ ਰੱਖਿਆ, ਤੁਸੀਂ ਕਿੰਨਾ ਸੈਂਡ ਪਾਉਂਦੇ ਹੋ ਉੱਪਰ ਤੁਹਾਡੇ ਆ ਜਾਏਗਾ ਮੀਟਰ 'ਤੇ। ਅੱਜ ਕੱਲ੍ਹ ਕੀ ਇਹ ਲੋਕ ਬਣਾ ਰਹੇ ਆ, ਛੋਟੀ ਮਸ਼ੀਨ ਲਾ ਰਹੇ, ਉਹਦੇ ਵਿੱਚ ਕੀ ਕਰ ਰਹੇ ਆ, ਬੱਠਲ 'ਚ ਪਾਉਂਦੇ ਨੇ, ਸਿੱਧੇ ਵਿੱਚ ਦੇ ਦਿੰਦੇ ਨੇ, ਪਤਾ ਨਹੀਂ ਲੱਗਦਾ 24 ਕਿਲੋ ਹੈ, 25 ਕਿਲੋ ਹੈ, ਕੀ ਪਤਾ ਉਹ ਅਗਲਾ ਕਿੰਨਾ ਪਾ ਰਿਹਾ ਕਿੰਨਾ ਨਹੀਂ। ਅਸੀਂ ਡਿਜੀਟਲ ਮੀਟਰ ਲਾਏ ਹੋਏ ਨੇ, ਉਹ ਬਿਲਕੁਲ ਜਿੰਨੀ ਅਮਾਊਂਟ ਅਸੀਂ ਚਾਹੁੰਦੇ ਹਾਂ ਉਨਾ ਪੈਂਦਾ, ਉਨੀ ਉਹਦੀ ਮਿਕਸਿੰਗ ਕਰਦਾ। ਪਾਣੀ ਲਈ ਵੀ ਇੱਕ ਬਟਨ ਹੁੰਦਾ ਜਿਹਨੂੰ ਦਬਾ ਤਾ, ਉਹ ਚੋਂ 3 ਲੀਟਰ ਹੀ ਆਉਣਾ ਬਾਹਰ, 3-3 ਲੀਟਰ ਦਾ ਹੀ ਵਿੱਚ ਉਹ ਆਏਗਾ। ਪ੍ਰੋਪਰ ਸਾਰਾ ਕੁਛ ਪ੍ਰੋਪਰ ਕਰਕੇ ਫਿਰ ਉਸ ਤੋਂ ਬਾਅਦ ਅਸੀਂ ਚੀਜ਼ ਲੋਡ ਰੱਖਣੀ ਆ। ਉਸ ਤੋਂ ਬਾਅਦ ਅਸੀਂ 24 ਤੋਂ 25 ਦਿਨ ਬਾਅਦ ਇਸ ਲੋਡ ਦੀਆਂ 5 ਤੋਂ 10 ਇੱਟਾਂ ਲੈਬ 'ਚ ਲੈ ਕੇ ਜਾਂਦੇ ਹਾਂ, ਚੈਕਿੰਗ ਕਰਨੇ ਆ ਕਿੰਨੀ ਸਟਰੈਂਥ ਆਉਂਦੀ ਹੈ, ਜੇ ਓਕੇ ਆ ਫਿਰ ਕਸਟਮਰ ਨੂੰ ਪਹੁੰਚਾਈ ਦੀ ਹੈ, ਇਸ ਤੋਂ ਪਹਿਲਾਂ ਕਸਟਮਰ ਨੂੰ ਨਹੀਂ ਪਹੁੰਚਾਈ। ਇਹਦਾ ਹੁਣ ਕਿਵੇਂ ਫਰਕ ਪਤਾ ਲੱਗੂ, ਇਹਦਾ ਖੜਕੇ ਦਾ ਵੀ ਰੋੜਾ ਰੱਪਾ ਹੁੰਦਾ ਇਹਦਾ? ਨਹੀਂ ਭਾਜੀ, ਇਹ ਦੇਖੋ ਤੁਹਾਨੂੰ ਖੜਕਾ, ਅੱਛਾ ਮਤਲਬ ਪੂਰੀ ਵਾਰ ਕੋਈ ਰੋਲਾ ਨਹੀਂ ਹੈ ਜੀ ਆਪਣੀ ਇੱਟ ਦਾ, ਇਹ ਮਤਲਬ ਰੈਡੀ ਆ ਹੁਣ, ਹੈ ਨਾ? ਰੈਡੀ ਹੈ ਜੀ, ਇਹ ਪ੍ਰੋਪਰ ਤੁਸੀਂ ਦੇ ਸਕਦੇ ਬਾਈ ਵੀ, ਇਹਦੇ ਕਿਨਾਰੇ ਕਿਨਾਰੇ ਸਭ ਪ੍ਰੋਪਰ ਹੈ, ਇਹ 'ਚ ਕੋਈ ਇਸ਼ੂ ਨਹੀਂ ਹੈਗਾ, ਨਾਲੇ ਇਹ ਪ੍ਰੋਪਰ ਸਾਈਜ਼ ਦੀ ਹੈ। ਇਹਦੇ ਮੇਰੇ ਹਿਸਾਬ ਨਾਲ ਇਸ ਹਿਸਾਬ ਨਾਲ ਫਿਰ ਕੰਧ ਇੱਦਾਂ ਕਹਿੰਦੇ ਵੀ ਉੱਤੋਂ ਲੈਵਲ ਛੋਟਾ ਵੱਡਾ ਹੋ ਗਿਆ, ਇਹ 'ਚ ਕੋਈ ਫਰਕ ਨਹੀਂ ਪੈਂਦਾ ਹੁਣ? ਭਾਜੀ ਇਹਦੇ ਵਿੱਚ ਤੁਹਾਨੂੰ ਮਿਸਤਰੀ ਦਾ ਪਤਾ ਲੱਗ ਜਾਏਗਾ ਜੀ, ਮਿਸਤਰੀ ਤੁਹਾਡਾ ਸਹੀ ਹੈ ਕਿ ਨਹੀਂ, ਕਿਉਂਕਿ ਅਗਰ ਇਸ ਇੱਟ ਨਾਲ ਕੰਧ ਬਣੀ ਤਾਂ ਮਤਲਬ ਅਗਰ ਕੰਧ ਦੇ ਵਿੱਚ ਤੁਹਾਡਾ ਕੋਈ ਵਿੰਗਾ ਜਾਂ ਕੁਛ ਹੋ ਗਿਆ, ਤੁਹਾਡੇ ਮਿਸਤਰੀ ਨੇ ਗਲਤ ਲਾਤੀ। ਕਿਉਂ? ਕਿਉਂਕਿ ਜੀ ਇਹ ਦੇਖੋ ਜੀ, ਸਾਈਡ ਤੋਂ ਬਿਲਕੁਲ ਜੀ ਚੈੱਕ ਕਰੋ, ਬਿਲਕੁਲ ਓਕੇ ਹੈ ਜੀ, ਕੋਈ ਆਹ ਚੀਜ਼ਾਂ ਵੀ ਸੇਮ ਹੀ ਆ, ਹਨਾ? ਹਾਂਜੀ ਹਾਂਜੀ ਹਾਂਜੀ, ਇਧਰੋਂ ਕੋਈ ਫਰਕ ਨਹੀਂ, ਇਧਰੋਂ ਮਤਲਬ ਸੇਮ, ਤੇ ਸਾਈਜ਼ ਦਾ ਸੇਮ ਉਹੀ ਹੁੰਦਾ ਹੈ ਹਨਾ? ਬਿਲਕੁਲ ਜੀ ਬਿਲਕੁਲ, ਜਿੱਥੇ ਰੈੱਡ ਬ੍ਰਿਕ 1000 ਲੱਗਦੀ ਹੈ, ਇਹ ਸਰ ਲੱਗਦੀ ਹੈ 950, 50 ਇੱਟਾਂ ਦਾ ਫਰਕ 1000 ਪਿੱਛੇ ਪੈ ਜਾਂਦਾ। ਅਗਰ ਕਿਸੇ ਨੇ 1 ਲੱਖ ਲਾਈ ਤਾਂ ਘੱਟੋ ਘੱਟ ਵੀ 3-4 ਹਜ਼ਾਰ ਇੱਟ ਉਹਦੀ ਬਚ ਗਈ, 3-4 ਹਜ਼ਾਰ ਇੱਟ ਦਾ ਮਤਲਬ ਹੈ ਕੋਈ 30 ਹਜ਼ਾਰ ਦੀ ਇੱਟ ਤੁਹਾਡੀ ਹੋ ਗਈ। ਦੋਸਤੋ ਫਿਲਹਾਲ ਆਪਾਂ ਫਿਰ ਟੈਸਟਿੰਗ ਦੇ ਵਿੱਚ ਵਾਪਸ ਆ ਗਏ, ਕਿਉਂਕਿ ਤੁਹਾਨੂੰ ਸਾਰੀ ਵਰਾਇਟੀ ਦਿਖਾਉਂਦੇ ਹਾਂ। ਅਤੇ ਬਾਈ ਹੁਣ ਤੁਸੀਂ ਮੈਨੂੰ ਇਹ ਦਿਖਾਓ ਪਹਿਲਾਂ ਵੀ ਇੱਟਾਂ ਜਿਹੜੀ ਆਪਾਂ ਇਹ ਟੈਸਟ ਕਰਕੇ ਵੀ ਮੈਂ ਚਾਹੁੰਦਾ ਕਿ ਆਪਾਂ ਜ਼ਰੂਰ ਦਿਖਾਈਏ ਜੀ ਆਪਣੇ ਕੋਲ ਲੈ ਬਿਲਕੁਲ ਭਾਜੀ ਬਿਲਕੁਲ, ਕਿੰਨੀ ਕੁ ਸਟਰੈਂਥ ਹੈ ਅਤੇ ਕੀ ਇਹਦਾ ਫਾਇਦਾ ਹੈ। ਭਾਜੀ ਤੁਹਾਡੇ ਨਾਲ ਇੰਨੇ ਜ਼ਿਆਦਾ ਸਬਸਕ੍ਰਾਈਬਰ ਜੁੜੇ ਹੋਏ, ਅਸੀਂ ਚਾਹੁੰਦੇ ਨਹੀਂ ਕਿ ਕੋਈ ਵੀ ਚੀਜ਼ ਉਹਦੇ ਤੋਂ ਓਲੇ ਹੋਏ, ਇਸ ਕਰਕੇ ਅਸੀਂ ਤੁਹਾਨੂੰ ਟੈਸਟਿੰਗ ਇਹਦੀ ਪ੍ਰੋਪਰ ਕਰਕੇ ਦਿਖਾਵਾਂਗੇ ਆਪਣੇ ਮਸ਼ੀਨ ਦੇ ਵਿੱਚ। ਚਲੋ ਪਹਿਲਾਂ ਤੁਹਾਨੂੰ ਬਾਈ ਟੈਸਟਿੰਗ ਹੀ ਦਿਖਾਉਂਦੇ ਹਾਂ, ਅਸੀਂ ਆ ਜਾਓ ਜੀ ਕੱਲ੍ਹ। ਅਤੇ ਬਾਈ ਇਹ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਵੀ ਟੈਸਟਿੰਗ ਮਸ਼ੀਨ ਹੈ, ਤੇ ਇਹਦੇ ਵਿੱਚ ਸਾਰਾ ਟੈਸਟ ਹੋਊਗਾ? ਇਹਦੇ ਵਿੱਚ ਹਾਂ ਕੰਪਰੈਸਿਵ ਸਟਰੈਂਥ ਟੈਸਟ ਹੋਏਗੀ, ਕਿੰਨੀ ਦਬਾਅ ਇਹ ਸਹਿ ਸਕਦੀ ਹੈ ਇੱਟ ਸਾਡੀ। ਇਹ ਬਾਈ ਤੁਸੀਂ ਦੇਖ ਸਕਦੇ ਹੋ ਕਿ ਇੱਟ ਇਹਨਾਂ ਨੇ ਇਹਦੇ ਵਿੱਚ ਰੱਖਤੀ ਪ੍ਰੋਪਰ। ਇਹ ਤੁਸੀਂ ਹੁਣ ਇੱਧਰੋਂ ਦੇਖ ਸਕਦੇ ਹੋ ਕਿ ਇੱਥੇ ਹੁਣ ਪ੍ਰੈਸ਼ਰ ਜਿਹੜਾ ਹੈ ਇੱਥੇ ਪਾਉਣ ਲੱਗੇ ਨੇ। ਹਾਂਜੀ, ਇਹ ਪ੍ਰੈਸ਼ਰ ਭਾਅ ਜੀ ਇੱਥੇ 1 ਕਿਲੋ ਨਿਊਟਨ 'ਚ ਆਊਗਾ। ਅੱਛਾ ਜੀ, ਇਹ ਜੀ ਹਾਂ ਇਹ ਤਿਆਰ ਹੋ ਗਿਆ ਜੀ, ਹੁਣ ਇਹ ਜਿਹੜੀ ਹੈ ਇਹ ਸ਼ੁਰੂ ਹੋ ਗਈ ਹੈ ਜੀ। ਇਹ ਤੋੜ ਦੂਗਾ ਇੱਟ ਨੂੰ ਵੈਸੇ? ਹਾਂ ਹਾਂ ਤੋੜੂਗਾ ਜੀ। ਅੱਛਾ ਤੋੜ ਦੂਗਾ। ਅੱਛਾ, ਇਹਨੇ ਇਹਦਾ ਮੈਕਸੀਮਮ ਲੋਡ ਚੱਕ ਲੈਣਾ ਇਸ ਇੱਟ ਦਾ, ਜਿਹੜੀ ਗੌਰਮੈਂਟ ਕਹਿੰਦੀ ਹੈ ਕਿ 7 MPa, ਇਹਦਾ ਮਤਲਬ ਹੈ ਕਿ 180 ਜ਼ਿਲ੍ਹੇ ਟੱਪ ਗਿਆ ਨਾ ਤੇ ਗੌਰਮੈਂਟ ਦੀ ਨੋਰਮਸ ਅਸੀਂ ਪਾਰ ਕਰ ਲਏ 180 ਟੱਪ ਕੇ।
ਜਿੱਥੇ ਇਹ ਥੱਲੇ ਆਉਣੀ ਸ਼ੁਰੂ ਹੋ ਗਈ ਇਹਦਾ ਮਤਲਬ ਹੈ ਕਿ ਜਿਹੜਾ ਮੈਕਸੀਮਮ ਪੀਕ ਲੋਡ ਜਿਹੜਾ ਲੈ ਸਕਦਾ ਉਹਨੇ ਢਿਆਇਆ ਜੀ। ਤੁਸੀਂ ਦੇਖੋ 565 ਤੱਕ ਗਿਆ ਵਾਪਸ ਆ ਰਿਹਾ ਜੀ, ਮਤਲਬ 565 ਤੱਕ ਦਾ ਦਬਾਅ ਇਹ ਸਹਿ ਸਕਦੀ ਹੈ, ਸਹਿ ਲੈਂਦੀ ਹੈ। 565 ਦਾ ਭਾਜੀ ਮਤਲਬ ਹੈ ਕਿ 565 ਕਿਲੋ ਨਿਊਟਨ ਆਇਆ, ਇਹਨੂੰ ਅਸੀਂ ਡਿਵਾਈਡ ਕਰਦੇ ਹਾਂ 25.5 ਨਾਲ, ਇਹਦੀ ਇਹਨੂੰ ਆਪਾਂ ਐਮ ਪੀ ਏ 'ਚ ਕਨਵਰਟ ਕਰਨਾ ਹੋਏ, ਇਹਦਾ ਮਤਲਬ ਹੈ 22 MPa ਸਟਰੈਂਥ ਆਈ ਹੈ। ਗੌਰਮੈਂਟ ਕਹਿੰਦੀ ਹੈ ਅਗਰ ਤੁਸੀਂ ਕੋਈ ਘਰ ਬਣਾਉਣਾ ਤਾਂ 7 MPa ਸਟਰੈਂਥ ਮਿਨੀਮਮ ਚਾਹੀਦੀ ਹੈ। ਜਿਹੜੀ ਦੂਜੀ ਇੱਟ ਹੁੰਦੀ ਹੈ ਉਹ ਹੁੰਦੀ ਹੈ ਇੰਨੀ, ਵੈਸੇ ਘੱਟ ਹੁੰਦੀ ਹੈ ਭਾਜੀ, ਉਹਦਾ ਡਿਪੈਂਡ ਕਰਦਾ। ਅਗਰ ਉਹ 60 ਦੀ ਹੋਏਗੀ ਤੇ ਉਹਦੀ ਕੋਈ 15-20-25 ਵੀ ਚੱਲ ਜੂਗੀ, ਅਗਰ ਉਹ ਪਿੱਲੀ ਹੋਏਗੀ ਤੇ ਉਹ 5 ਵੀ ਰਹਿ ਜੂਗੀ, ਉਹਦਾ ਵੇਰੀਏਸ਼ਨ ਬੜਾ। ਹਾਂ, ਉਹ ਸਿਸਟਮ ਨਾਲ ਨਹੀਂ ਹੈ, ਜ਼ਿਆਦਾ ਪੱਕ ਗਈ ਜ਼ਿਆਦਾ ਸਟਰੈਂਥ ਆ ਗਈ, ਘੱਟ ਪੱਕ ਗਈ ਤੇ ਘੱਟ ਸਟਰੈਂਥ। ਇਹ ਵੀ ਤੁਹਾਨੂੰ ਕਲੀਅਰ ਕਰਤਾ ਸੀ, ਦੇਖ ਲਓ ਵੀ ਇਹ ਵੀ ਇੱਕ ਡਿਫਰੈਂਸ ਹੈ, ਤੁਸੀਂ ਆ ਕੇ ਵੀ ਇੱਥੇ ਬਾਈ ਹੋਣਾ ਚੈੱਕ ਵੀ ਕਰ ਸਕਦੇ ਹੋ। ਤੇ ਹੁਣ ਮੈਨੂੰ ਇੱਕ ਗੱਲ ਦੱਸੋ, ਹਾਂਜੀ, ਜਿਵੇਂ ਹੁਣ ਆਪਣੇ ਕੋਲ ਇੱਟ ਹੈ, ਠੀਕ ਹੈ, ਇਹਦੇ ਹੋਰ ਕੀ ਪਲੱਸ ਪੁਆਇੰਟ, ਲਾਈਕ ਲੋਕੀ ਕਿਉਂ ਇਹਦੇ ਵੱਲ ਜਾਣ ਵੈਸੇ ਭੱਠੇ ਵਾਲੀ ਇੱਟਾਂ ਛੱਡ ਕੇ? ਹਾਂ, ਮੈਂ ਸਰ ਉਹੀ ਦੱਸ ਰਿਹਾ, ਸਭ ਤੋਂ ਪਹਿਲਾਂ ਇਹਦਾ ਐਡਵਾਂਟੇਜ ਹੈਗਾ ਇਹਦੇ ਵਿੱਚ ਜਿਹੜੀ ਹੈ ਡੈਂਪਨੈਸ ਨਹੀਂ ਆਉਂਦੀ। ਡੈਂਪਨੈਸ ਦਾ ਮਤਲਬ ਹੈ ਸਲਾਬਾ, ਲੋਕਾਂ ਦੇ ਘਰਾਂ ਵਿੱਚ ਅੱਜ ਕੀ ਹੈ ਸਲਾਬੇ ਦੀ ਬਹੁਤ ਜ਼ਿਆਦਾ ਦਿੱਕਤ ਹੈ, ਉਹ ਪੇਂਟ ਕਰਾਉਂਦੇ ਆ ਉਹਦਾ 2 ਸਾਲ ਬਾਅਦ ਪੇਂਟ ਖਰਾਬ ਹੋ ਜਾਂਦਾ, ਇਹਦੇ ਵਿੱਚ ਕੀ ਹੈ ਇਹਦੀ ਵਾਟਰ ਐਬਜ਼ੋਰਪਸ਼ਨ 5-6% ਹੈ, ਇਸ ਕਰਕੇ ਇਹ ਪਾਣੀ ਘੱਟ ਚੂਸੂਗੀ। ਦੂਜੀ ਇੱਟ ਹੁੰਦੀ ਉਹਦਾ ਕਿੰਨੀ ਹੁੰਦੀ ਹੈ? ਉਹ ਭਾਜੀ ਉਹਦਾ  18-21, ਮਤਲਬ 3 ਗੁਣਾ ਜ਼ਿਆਦਾ ਪਾਣੀ ਚੂਸਦੀ ਹੈ, ਜਿਹੜੀ ਪਾਣੀ ਜ਼ਿਆਦਾ ਚੂਸੇਗੀ ਉਹ ਮਤਲਬ ਜ਼ਿਆਦਾ ਪਾਣੀ ਕੱਢੂਗੀ ਬਾਹਰ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਅੱਛਾ, ਤਾਂ ਹੋਰ ਇਹਦੇ ਵਿੱਚ ਕੀ ਕੀ? ਇਹ ਦੇਖੋ ਇਹਦਾ ਸਰਫੇਸ ਸਮੂਥ ਜੇ, ਇਹਦੇ ਵਿੱਚ ਕੀ ਹੋਏਗਾ ਜਦੋਂ ਤੁਸੀਂ ਪਲਸਤਰ ਕਰੋਗੇ ਤੁਹਾਡਾ ਪਲਸਤਰ ਘੱਟ ਲੱਗੂਗਾ, ਇਹਦੇ ਵਿੱਚ ਅਗਰ ਤੁਸੀਂ 1 ਇੱਟ ਦੇ ਵਿੱਚ 1 ਇੱਟ ਦਾ ਮਸਾਲਾ ਲਾਉਣਾ ਉਹ 1/10 ਦਾ ਵੀ ਲੱਗ ਜਾਂਦਾ, ਕਿਉਂਕਿ ਸੀਮਟ ਦੀ ਪਕੜ ਸੀਮਟ ਨਾਲ ਜ਼ਿਆਦਾ ਹੁੰਦੀ ਹੈ ਐਜ਼ ਕੰਪੇਅਰ ਟੂ ਮਿੱਟੀ ਨਾਲ, ਫਰਕ ਹੁੰਦੀ ਹੈ। ਹਾਂਜੀ, ਉੱਪਰੋਂ ਕੀ ਹੈ ਕਿ ਓਵਰਆਲ ਜਿਹੜੀ ਉਹਦੀ ਘਰ ਦੀ ਜਿਹੜੀ ਕੋਸਟਿੰਗ ਹੈ ਉਹ 10-12% ਇਹ ਇੱਟ ਲਾਉਣ ਨਾਲ ਬਚ ਜਾਂਦੀ ਹੈ। ਪੱਕੀ ਗੱਲ ਹੈ? ਪੱਕੀ ਗੱਲ ਹੈ ਜੀ ਬਾਈ, ਇਹ ਤਾਂ ਫਿਰ ਤੁਹਾਡੇ ਲਈ ਬੜੀ ਫਾਇਦੇ ਵਾਲੀ ਚੀਜ਼ ਹੈ। ਪਰ ਕੀ ਹੁਣ ਇਹ ਤਾਂ ਹੁਣ ਜਾਂ ਤਾਂ ਕਹਿੰਦੇ ਜਿਹਨੇ ਐਕਸਪੀਰੀਅੰਸ ਕੀਤਾ ਉਹ ਜ਼ਿਆਦਾ ਡਿਟੇਲ ਦੱਸਦਾ, ਜਾਂ ਹੁਣ ਇਹ ਸੇਲ ਕਰ ਰਹੇ ਆ ਤਾਂ ਦੱਸਦੇ ਆ, ਅਤੇ ਇਹਦੇ ਹੋਰ ਕੋਈ ਫਾਇਦੇ ਜਿਹੜੇ ਨੇ? ਹਾਂਜੀ, ਇਹਦੇ ਹੋਰ ਫਾਇਦੇ ਵੀ ਹੈਗੇ ਆ ਜੀ, ਜਿਸ ਤਰ੍ਹਾਂ ਲਾਲ ਇੱਟ ਲੱਗਦੀ ਹੈ 1000, ਇਹ ਲੱਗੂਗੀ 960, ਕਿਉਂਕਿ ਇਹਦਾ ਹਰ ਇੱਕ ਇੱਟ ਦਾ ਜਿਹੜਾ ਸਾਈਜ਼ ਆ ਉਹ ਬਰਾਬਰ ਹੈ, ਛੋਟਾ ਵੱਡਾ ਨਹੀਂ ਹੈ। ਉੱਪਰੋਂ ਕੀ ਹੈ ਕਿ ਇਹ ਟੈਂਪਰੇਚਰ ਡਿਫਰੈਂਸ ਵੀ ਰਹਿੰਦਾ, ਇਹਦੇ ਵਿੱਚ ਜ਼ਿਆਦਾ ਗਰਮੀ ਘੁਸ ਨਹੀਂ ਸਕਦੀ ਅੰਦਰ, ਅਗਰ ਬਾਹਰ 48 ਆ ਇਹ ਘਰ ਤੁਹਾਡਾ 47 ਹੋਊਗਾ, ਮਤਲਬ ਠੰਡਾ ਰਹੂਗਾ, ਇਹ ਵੀ ਫਰਕ ਹੈ। ਹਾਂਜੀ, ਤੇ ਨਾਲੇ ਅਰਥ ਕਿਉਂਕਿ ਰੈਜ਼ਿਸਟੈਂਟ ਵੀ ਹੈਗੀ ਐਜ਼ ਕੰਪੇਅਰ ਟੂ ਦ ਰੈੱਡ ਬ੍ਰਿਕ। ਅੱਛਾ, ਇਹ ਵੀ ਫਰਕ ਹੈ। ਹਾਂਜੀ ਬਾਈ, ਬਹੁਤ ਜ਼ਿਆਦਾ ਫਰਕ ਨੇ, ਪਰ ਅਸੀਂ ਵਲੌਗ ਤੁਹਾਨੂੰ ਲੰਬਾ ਨਹੀਂ ਕਰਾਂਗੇ। ਪਰ ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ, ਇਹ ਚੀਜ਼ ਮੈਂ ਵੀ ਮੇਰਾ ਮੈਂ ਪਰਸਨਲ ਐਕਸਪੀਰੀਅੰਸ ਹੈ ਇਸ ਚੀਜ਼ ਦਾ, ਕਿ ਜਦੋਂ ਅਸੀਂ ਲੈਂਟਰ ਪਾਇਆ ਹੁੰਦਾ, ਠੀਕ ਹੈ, ਉੱਥੇ ਸੀਮਿੰਟ ਪਿਆ ਹੁੰਦਾ, ਰੇਤਾ ਪਈ ਹੁੰਦੀ ਹੈ, ਤੇ ਪਾਣੀ ਕਦੀ ਵੀ ਛੱਤ ਤੋਂ ਥੱਲੇ ਨਹੀਂ ਚੋਂਦਾ, ਠੀਕ ਹੈ, ਜੇ ਵਧੀਆ ਤਰੀਕੇ ਨਾਲ ਉਹ ਬਣੀ ਹੋਈ ਹੈ, ਤੇ ਕਿਉਂਕਿ ਜਿਹੜਾ ਪੁਤਲਾ ਪੋਰਸ਼ਨ ਹੈ ਉਹਦਾ ਉੱਤੇ ਕੱਟ ਆਫ ਹੋ ਜਾਂਦਾ, ਥੱਲੇ ਦਾ ਥੱਲੇ ਕੱਟ ਆਫ ਹੋ ਜਾਂਦਾ, ਤੇ ਇਸ ਕਰਕੇ ਸਲਾਬ ਨਹੀਂ ਆਉਂਦੀ। ਹਾਂ, ਤੇ ਜਿਹੜੀ ਇੱਟ ਆ ਜੇ ਆਪਾਂ ਸਿੱਧੀ ਇੱਟ ਲਾ ਦਿੰਦੇ ਤਾਂ ਉਹ ਸਲਾਬ ਕੰਟੀਨਿਊ ਥੱਲੇ ਆਉਂਦੀ ਰਹਿੰਦੀ ਹੈ, ਠੀਕ ਹੈ, ਭੱਠੇ ਵਾਲੀ ਇੱਟ ਹੈ, ਠੀਕ ਹੈ, ਇਹਦਾ ਤਾਂ ਮੈਨੂੰ ਲੱਗਦਾ ਫਰਕ ਨਹੀਂ ਹੋਊਗਾ ਜੇ ਵਧੀਆ ਤਰੀਕੇ ਨਾਲ ਬਣੀ ਹੈ। ਬਿਲਕੁਲ ਜੀ, ਇਸ ਕਰਕੇ ਇਹ ਵੀ ਬਾਈ ਚੀਜ਼ ਮੈਨੂੰ ਵਧੀਆ ਲੱਗੀ ਹੈ ਵੀ ਇਹ ਨਾਲ ਬਹੁਤ। ਇਹ ਕੀ ਕੋਸਟ ਕਰਦੀ ਹੈ ਵੈਸੇ ਬਾਈ? ਇਹ ਬਾਈ ਜੀ ਕੋਈ ਅਰਾਊਂਡ ਕਰਦੀ ਹੈ ਕੋਈ ਆਪਣਾ 6 ਰੁਪਏ ਤੋਂ ਲੈ ਕੇ 7 ਰੁਪਏ ਤੱਕ, 8 ਰੁਪਏ ਤੱਕ ਵੇਰੀਏਸ਼ਨ ਹੁੰਦੀ ਹੈ, ਕਿਉਂਕਿ ਜੋ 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 ਰਾ ਮਟੀਰੀਅਲ ਮਹਿੰਗਾ ਮਹਿੰਗੀ ਹੋ ਜੂਗੀ, ਜੋ ਸਸਤਾ ਉਹ ਸਸਤੀ ਹੋ ਜੂਗੀ, ਵੇਰੀ ਕਰਦੀ ਹੈ ਜੀ। ਇਹ ਵੀ ਗੱਲ, ਚਲੋ ਠੀਕ ਹੈ। ਤੇ ਬਾਈ ਜੇ ਮੰਨ ਲਓ ਕਿਸੇ ਨੂੰ ਇਹ ਚਾਹੀਦੀਆਂ, ਹੁਣ ਮੰਨ ਲਓ ਇੱਕ ਕੋਠੀ ਨੂੰ ਇੱਟ ਲੱਗਣੀ ਹੈ, 5 ਲੱਖ ਲੱਗਣੀ ਹੈ ਜਾਂ 4 ਲੱਖ ਲੱਗਣੀ ਹੈ, ਠੀਕ ਹੈ, ਜਿਹੜੀ ਵੀ ਲੱਖ ਵੀ ਲੱਗਣੀ ਹੈ, ਹਨਾ, ਠੀਕ ਹੈ, ਉਹ ਤੁਹਾਨੂੰ ਕਿੰਨਾ ਚਿਰ ਪਹਿਲਾਂ ਆਰਡਰ ਦੇਣਾ ਪਊਗਾ ਉਹਨੂੰ ਏਸੀ ਦਾ? ਸਰ, ਸਾਡੇ ਕੋਲੋਂ ਜਿਹੜੀ ਡੇਲੀ ਦੀ ਪ੍ਰੋਡਕਸ਼ਨ ਹੈ ਉਹ ਘੱਟੋ ਘੱਟ ਵੀ 15,000 ਦੀ ਹੈਗੀ ਹੈ। ਅਗਰ ਉਹਨਾਂ ਨੂੰ ਲੱਖ ਇੱਟ ਮੌਕੇ ਦੇ ਵੀ ਚਾਹੀਦੀ ਹੈ, ਅਸੀਂ ਮੌਕੇ ਦੇ ਵੀ ਦੇ ਸਕਦੇ ਹਾਂ, ਸਾਡੀ ਜਿਹੜੀ ਪ੍ਰੋਡਕਸ਼ਨ ਹੈ ਬਹੁਤ ਜ਼ਿਆਦਾ ਹੈਗੀ ਹੈ, ਠੀਕ ਹੈ, ਇਹ ਵੀ ਗੱਲ ਚਲੋ ਵਧੀਆ ਆ ਗਈ। ਇਸ ਕਰਕੇ ਬਾਈ ਜਿਹਨੂੰ ਇੱਟ ਬਾਰੇ ਜ਼ਿਆਦਾ ਇਨਫੋਰਮੇਸ਼ਨ ਚਾਹੀਦੀ ਤੁਸੀਂ ਕਾਲ ਕਰ ਲਿਓ, ਨੰਬਰ ਥੱਲੇ ਚੱਲ ਰਹੇ ਨੇ, ਕੀ ਰੇਟ ਨੇ, ਕਿਸੇ ਨੂੰ ਮੁਹਾਲੀ ਚਾਹੀਦੀ ਹੈ ਜਾਂ ਕਿਤੇ ਵੀ ਚਾਹੀਦੀ ਆਪਾਂ ਅਵੇਲੇਬਲ ਕਰਾ ਦਿੰਦੇ ਹਾਂ ਹਰ ਕਿਤੇ। ਸਰ, ਆਪਾਂ ਹਿਮਾਚਲ, ਜੰਮੂ, ਸਾਡੇ ਕੋਲ ਕੰਟੇਨਰ ਹੁੰਦੇ ਆਉਂਦੇ ਆ, ਟਰੱਕ ਆਉਂਦੇ ਆ, ਇੱਥੋਂ ਆਪਾਂ ਲੋਡ ਕਰਾ ਦਈਦਾ, ਐਕਸ ਫੈਕਟਰੀ ਜੋ ਸਾਡਾ ਰੇਟ ਹੁੰਦਾ ਉਹ ਦੇ ਦਈਦਾ, ਬਿੱਲ ਸਮੇਤ ਉਹਨਾਂ ਨੂੰ ਭੇਜ ਦਈਦਾ। ਅੱਛਾ, ਇੱਕ ਗੱਲ ਮੈਨੂੰ ਹੋਰ ਕਲੀਅਰ ਕਰ ਦਿਓ, ਵੈਸੇ ਮੈਂ ਮੋਸਟਲੀ ਵੇਖਦਾ ਜਿਹੜੇ ਅੱਜ ਕੱਲ੍ਹ ਨਵੀਆਂ ਸ਼ੋਰੂਮ ਜਾਂ ਮਾਲਸ ਬਣ ਰਹੇ ਆ, ਉੱਥੇ ਇਹ ਚੀਜ਼ ਯੂਜ਼ ਹੁੰਦੀ ਹੈ, ਇਹ ਉਹੀ ਹੈ? ਬਿਲਕੁਲ, ਵੱਡੇ ਬਲੌਕ ਵੀ ਹੁੰਦੇ ਉੱਥੇ, ਉਹ ਵੱਡੇ ਬਲੌਕ ਵੀ ਹੁੰਦੇ, ਉਹਦੇ ਵਿੱਚ ਕੀ ਹੈ ਕਿ ਤੁਹਾਡੀ ਕੋਸਟ ਸੇਵਿੰਗ ਬਹੁਤ ਜ਼ਿਆਦਾ। 1 ਇੱਟ ਦੇ ਵਿੱਚ ਤੁਸੀਂ ਮਸਾਲਾ ਲਾਓਗੇ, ਅਗਰ ਉਹ ਸਰਫੇਸ ਅਨਈਵਨ ਹੋ ਗਈ ਉਹਨੂੰ ਮਸਾਲਾ ਜ਼ਿਆਦਾ ਲੱਗੂਗਾ, ਇਸ ਤਰ੍ਹਾਂ ਦੀ ਕਿੰਨੀ ਇੱਟਾਂ ਤੁਹਾਨੂੰ ਲਾਣੇ ਪਏਗੀਆਂ। ਜਿਹਦਾ ਸਰਫੇਸ ਬਿਲਕੁਲ ਸਮੂਥ ਆ ਉਹਦੇ ਵਿੱਚ ਮਸਾਲਾ ਘੱਟ ਲੱਗੂਗਾ, ਤੁਹਾਡੀ ਓਵਰਆਲ ਜਿਹੜੀ ਕੋਸਟਿੰਗ ਆ ਉਹ ਵੱਧ ਜਾਏਗੀ। ਬਿਲਕੁਲ ਜੀ ਬਿਲਕੁਲ। ਇਹ ਇੱਟ ਆ ਗਈ, ਇਹ ਟਾਇਲ ਆ ਗਈ, ਹੈ ਨਾ, ਇਹ ਟਾਇਲ ਹੈ ਜੀ, ਇਹ ਕਿਹੜਾ ਸਾਈਜ਼ ਹੈ? ਇਹ ਸਾਈਜ਼ ਆ 80 mm। ਇਹ ਕੀ ਕੋਸਟ ਕਰਦੀ ਹੈ? ਇਹ ਕੋਸਟ ਕਰਦੀ ਹੈ ਕੋਈ ਅਰਾਊਂਡ ਅਰਾਊਂਡ 10 ਰੁਪਏ ਤੋਂ ਲੈ ਕੇ ਤੇ 12 ਰੁਪਏ ਦੇ ਵਿੱਚ ਵਿੱਚ ਪਰ। ਅੱਛਾ, ਮਤਲਬ ਇੱਕ ਜਿਹੜਾ ਪੀਸ, ਜਿਹੜਾ ਇੱਕ ਪੀਸ ਹੈਗਾ, ਤੇ ਇਹ ਜਿਹੜੀ ਸਟ
ਨਹੀਂ ਸਰ ਇਹਦਾ ਮਟੀਰੀਅਲ 'ਚ ਫਰਕ ਹੁੰਦਾ ਇਹਦਾ ਮਟੀਰੀਅਲ ਤੁਸੀਂ ਦੱਸਿਆ ਸੀ ਵੀ ਰੇਤਾ ਸੀਮੈਂਟ ਤੇ ਉਹ ਫਲਾਈ ਹੈ ਤੇ ਇਹਦੇ ਵਿੱਚ ਕੰਕਰੀਟ ਪੈਂਦੀ ਹੈ ਸਰ ਅੱਛਾ ਇਹ 'ਚ ਕੰਕਰੀਟ ਪੈਂਦੀ ਹੈ ਹਾਂ 10 mm 20 mm ਠੀਕ ਜਿਹੜੀ ਆ ਤੁਸੀਂ ਰੱਖੀ ਹੋਈ ਹੈ ਹਾਂ ਹਾਂ ਇਹ ਜਿਹੜੀ ਹੈ ਹਾਂਜੀ ਇਹ ਅਸੀਂ ਇਹ ਜਿਹੜੀ ਅਸੀਂ ਰੱਖੀ ਇਹ ਪਾਉਨੇ ਆ ਇਹ ਪਾਉਨੇ ਆ ਠੀਕ ਹੈ ਤੇ ਇਹ ਫਿਰ ਕਿੰਨਾ ਲੋਡ ਚੱਲ ਜਾਂਦੀ ਹੈ ਵੈਸੇ ਸਰ ਇਹਦੇ ਤੇ ਤੁਸੀਂ ਘੱਟੋ ਘੱਟ ਵੀ 20 ਟਨ ਦੇ ਉੱਪਰ ਵਜ਼ਨ ਤੁਸੀਂ ਇਹ ਸਹਿ ਸਕਦੀ ਹੈ ਇੱਕ ਸਹਿ ਜਾਂਦੀ ਹੈ ਹਾਂਜੀ ਹਾਂਜੀ ਇਹ ਸਾਈਜ਼ ਡਿਫਰੈਂਸ ਆ ਗਿਆ ਕਲਰ ਫਰਕ ਹੈ ਕਲਰ ਫਰਕ ਨਹੀਂ ਇਹ ਸਿਰਫ ਕਲਰ ਫਗਰ ਹੈ ਠੀਕ ਹੈ ਇਹ ਸਾਈਜ਼ ਸੇਮ ਹੈ ਅੱਛਾ ਇਹ ਸਾਈਜ਼ ਦਾ ਫਰਕ ਸਰ ਇਹ ਹੁੰਦਾ 60 mm ਅੱਛਾ ਜੀ ਇਹ ਉੱਥੇ ਲੱਗਦੀ ਹੈ ਜਿੱਥੇ ਨਾਰਮਲ ਟ੍ਰੈਫਿਕ ਹੋਏ ਇਹਦਾ ਮੇਨਲੀ ਤੁਸੀਂ ਕੋ ਪੰਚਾਇਤਾਂ ਦੇ ਵਿੱਚ ਗਲੀਆਂ ਦੇ ਵਿੱਚ ਕਿਸੇ ਨੇ ਲਾਈ ਹੈ ਜਿੱਥੇ ਥੋੜੀ ਘੱਟ ਟ੍ਰੈਫਿਕ ਹੋਏ ਜ਼ਿਆਦਾ ਇਹ ਕੀ ਕਾਸਟ ਕਰਦੀ ਹੈ ਸਰ ਇਹ ਕੋਈ ਸਾਡੇ ਕਰੀਬਨ ਕਾਸਟ ਕਰਦੀ ਹੈ ਕੋਈ 9 ਰੁਪਏ ਤੋਂ ਲੈ ਕੇ 10 ਰੁਪਏ ਦੇ ਵਿੱਚ ਅੱਛਾ ਇਹ ਥੋੜਾ ਫਰਕ ਆ ਗਿਆ ਹਾਂ ਇਹ ਫਰਕ ਹੈ ਤੇ ਇਹ ਕੀ ਚੀਜ਼ ਹੈ ਹੁਣ ਸਰ ਇਹਨੂੰ ਕਹਿੰਦੇ ਬ੍ਰਿਕ ਸ਼ੇਪ ਟਾਈਲ ਅੱਛਾ ਹਾਂ ਜਿੱਦਾਂ ਦੀ ਇੱਟ ਹੁੰਦੀ ਹੈ ਨਾ ਤੁਸੀਂ ਇਹ ਦੇਖੋ ਜਿੱਦਾਂ ਦੀ ਇੱਟ ਦੀ ਸ਼ੇਪ ਟਾਈਲ ਆਉਂਦੀ ਹੁੰਦੀ ਹੈਗੀ ਹਾਂਜੀ ਹਾਂ ਹਾਂ ਬਿਲਕੁਲ ਜੀ ਬਿਲਕੁਲ ਇਹ ਉਹਦਾ ਦੀ ਹੈ ਇਹ ਉਹ ਚੀਜ਼ ਹੈ ਠੀਕ ਹੈ ਤੇ ਇਹ ਆਪਣੇ ਉਹ ਛੋਟੇ ਛੋਟੇ ਆ ਗਏ ਇਹ ਛੋਟੇ ਛੋਟੇ ਹੁੰਦੇ ਆ ਸਰ ਜਿਹਨੂੰ ਆਪਾਂ ਕਹਿੰਦੇ ਆ ਕਰਵ ਬਲੌਕ ਠੀਕ ਹੈ ਇਹ ਕੀ ਕਾਸਟ ਕਰਦੇ ਆ ਸਰ ਇਹ ਸਾਨੂੰ ਅਸੀਂ ਜਿਹੜੇ ਇਹ ਦਿੰਦੇ ਆ ਅਸੀਂ ਇਹ ਸਿੱਧੇ ਹੀ ਦਿੰਦੇ ਆ ਦੁਕਾਨਦਾਰਾਂ ਨੂੰ ਤੁਸੀਂ ਮੰਨ ਕੇ ਚੱਲੋ ਉਹਨਾਂ ਨੇ ਬਲਕ ਵਿੱਚ ਕੁਆਲਿਟੀ ਚਾਹੀਦੀ ਹਾਂ ਹਾਂ ਇਹ ਸਾਨੂੰ ਕਾਸਟ ਕਰਦੇ ਆ 100 ਰੁਪਏ ਤੋਂ ਲੈ ਕੇ 130 ਦੇ ਵਿੱਚ ਐਕਸ ਫੈਕਟਰੀ ਜੋ ਵੀ ਕਿਰਾਇਆ ਹੋਊਗਾ ਉਹ ਵਿੱਚ ਅੱਛਾ ਤੇ ਇਹ ਇਹ ਸਰ ਕੋਸਟ ਕਰਦੀ 8 ਰੁਪਏ ਤੋਂ 9 ਰੁਪਏ ਦੇ ਵਿੱਚ ਵਿੱਚ ਠੀਕ ਹੈ ਹਾਂਜੀ ਬਾਕੀ ਭਾਈ ਅਸੀਂ ਵਲੌਗ ਜ਼ਿਆਦਾ ਲੰਬਾ ਨਹੀਂ ਕਰ ਰਹੇ ਤੁਹਾਨੂੰ ਲਿਮਿਟਿਡ ਜਿਹਾ ਹੀ ਮਕਾ ਰਹੇ ਹਾਂ ਕਿਉਂਕਿ ਜੇ ਤੁਹਾਨੂੰ ਜ਼ਿਆਦਾ ਡਿਟੇਲ ਚਾਹੀਦੀ ਸਾਨੂੰ ਕਮੈਂਟ ਕਰਿਓ ਸਾਨੂੰ ਤੁਸੀਂ ਬਾਈ ਨੂੰ ਕਾਲ ਕਰਕੇ ਦੱਸ ਸਕਦੇ ਹੋ ਅਸੀਂ ਤੁਹਾਨੂੰ ਜ਼ਰੂਰ ਹੋਰ ਜ਼ਿਆਦਾ ਡਿਟੇਲ 'ਚ ਵੀ ਵਲੌਗ ਦੇਵਾਂਗੇ ਜ਼ਰੂਰ ਪਰ ਇਹ ਜ਼ਿਆਦਾ ਲੰਬਾ ਨਹੀਂ ਕੀਤਾ ਜਸਟ ਤੁਹਾਡੀ ਇਨਫੋਰਮੇਸ਼ਨ ਵਾਸਤੇ ਹੀ ਸੀਗਾ ਤੇ ਬਾਈ ਹੁਣ ਮੈਨੂੰ ਗੱਲ ਇਹ ਦੱਸਿਓ ਕਿ ਤਾਂ ਤੁਸੀਂ ਉਹਨੂੰ ਕਲੀਅਰ ਕਰਤਾ ਵੀ ਜ਼ਿਆਦਾ ਕੁਆਂਟਿਟੀ 'ਚ ਕਿਸੇ ਨੂੰ ਚਾਹੀਦਾ ਤਾਂ ਤੁਹਾਨੂੰ ਉਹ ਤੁਸੀਂ ਦੇ ਸਕਦੇ ਹੋ ਤੇ ਫਿਰ ਵੀ ਜੇ ਕਿਸੇ ਨੂੰ ਮੰਨ ਲਓ 1 ਲੱਖ ਇੱਟ ਵੀ ਚਾਹੀਦੀ ਹੈ ਤਾਂ ਤੁਹਾਨੂੰ ਕਿੰਨਾ ਟਾਈਮ ਪਹਿਲਾਂ ਦੱਸੇ ਸਰ ਉਹ ਸਾਨੂੰ ਸਪਰਾਇਰਸ 1 ਵੀਕ ਪਹਿਲਾਂ ਦੱਸ ਦੇ 1 ਵੀਕ ਪਹਿਲਾਂ ਦੱਸ ਦੇ 1 ਵੀਕ ਪਹਿਲਾਂ ਦੱਸ ਦੇ ਉਹਦੇ 'ਚ ਅਸੀਂ ਉਹਨੂੰ ਉਹਦਾ ਰੇਟ ਵੀ ਜੋ ਘੱਟ ਤੋਂ ਘੱਟ ਹੋ ਸਕਦਾ ਅਗਰ ਕੋਈ ਤੁਹਾਡੀ ਰੈਫਰੈਂਸ ਤੇ ਆਏਗਾ ਅਸੀਂ ਉਹਨੂੰ ਹੋਰ ਘੱਟ ਕਰਾਂਗੇ ਮੇਰੇ ਰੈਫਰੈਂਸ ਤੇ ਰੇਟ ਨਾ ਘੱਟ ਕਰਿਓ ਚੀਜ਼ ਜ਼ਰੂਰ ਵਧੀਆ ਦੇ ਦਿਓ ਨਹੀਂ ਚੀਜ਼ ਅੱਛੀ ਦੇਵਾਂਗੇ ਹਾਂਜੀ ਮਤਲਬ ਮੈਂ ਰੇਟ ਘੱਟ ਕਰ ਰਹੀ ਕਿਹਾ ਪਰ ਹਾਂ ਠੀਕ ਹੈ ਚਲੋ ਜਿਹੜਾ ਫਾਇਦਾ ਉਹਦਾ ਜ਼ਰੂਰ ਦਿਓ ਬਿਲਕੁਲ ਜੀ ਬਿਲਕੁਲ ਪਰ ਹਾਂ ਇਹ ਜ਼ਰੂਰ ਚੀਜ਼ ਹੈ ਵੀ ਭਾਈ ਜਿਹੜੇ ਕੋਈ ਵਿਊਅਰਸ ਦੇਖ ਰਿਹਾ ਤੇ ਤੁਸੀਂ ਆਣ ਕੇ ਦੱਸੋਗੇ ਤਾਂ ਤੁਹਾਨੂੰ ਕੋਈ ਨਾ ਕੋਈ ਫਾਇਦਾ ਤੇ ਜ਼ਰੂਰ ਮਿਲੂਗਾ ਬਿਲਕੁਲ ਤੇ ਬਾਕੀ ਇਹ ਟਾਇਲਸ ਵਗੈਰਾ ਜਿਹੜੀਆਂ ਨੇ ਇਹ ਜਿਹੜੀਆਂ ਆਪਣੇ ਰਾਹਾਂ ਤੇ ਲੱਗਦੀਆਂ ਨੇ ਇਹ ਵੀ ਜਿੰਨੀ ਮਰਜ਼ੀ ਕੁਆਂਟੀਟੀ ਲੈ ਸਕਦੇ ਆ ਹਾਂ ਜਿੰਨੀ ਮਰਜ਼ੀ ਕੁਆਂਟੀਟੀ ਲੈ ਠੀਕ ਹੈ ਇਹ ਵੀ ਚੀਜ਼ ਚਲੋ ਵਧੀਆ ਤੇ ਆਪਾਂ ਕਿੰਨੇ ਤੋਂ ਕਿੰਨੇ ਇੱਥੇ ਅਵੇਲੇਬਲ ਹੁੰਨੇ ਆ ਜੀ ਲੋਕੇਸ਼ਨ ਕੀ ਹੈ ਤੇ ਜੇ ਤੁਹਾਨੂੰ ਕੰਟੈਕਟ ਕਰਨਾ ਹੈ ਤੇ ਤੁਸੀਂ ਇੰਸਟਾਗ੍ਰam ਜਾਂ ਫੇਸਬੁੱਕ ਤੇ ਵੀ ਅਵੇਲੇਬਲ ਹੋ ਹਾਂ ਬਿਲਕੁਲ ਸਰ ਆਪਾਂ ਅਵੇਲੇਬਲ ਆ ਤੇ ਜੇ ਤੁਸੀਂ ਕਿਸੇ ਨੇ ਸਾਡੇ ਆਫਿਸ 'ਚ ਵਿਜ਼ਿਟ ਕਰਨਾ ਅਸੀਂ ਇੱਥੇ 10 ਵਜੇ ਆ ਜਾਂਦੇ ਆ 10 ਤੋਂ ਲੈ ਕੇ ਸਾਡਾ 3 ਵਜੇ ਤੱਕ ਦਾ ਟਾਈਮ ਹੈ ਉਸ ਤੋਂ ਬਾਅਦ ਸਾਡਾ ਲੰਚ ਟਾਈਮ ਹੁੰਦਾ ਉਸ ਤੋਂ ਬਾਅਦ 5 ਵਜੇ ਤੋਂ ਲੈ ਕੇ 8 ਵਜੇ ਤੱਕ ਅਸੀਂ ਇੱਥੇ ਹੁੰਦੇ ਸੰਡੇ ਵੀ ਓਪਨ ਹੁੰਨੇ ਹੋ ਹਾਂ ਸੰਡੇ ਵੀ ਓਪਨ ਹੁੰਦਾ ਓਨਲੀ ਟਿਊਜ਼ਡੇ ਨੂੰ ক্লোਜ਼ ਹੁੰਨੇ ਕਿਉਂਕਿ ਟਿਊਜ਼ਡੇ ਨੂੰ ਸਾਡੀ ਪ੍ਰੋਡਕਸ਼ਨ ਬੰਦ ਹੁੰਦੀ ਹੈ ਬੰਦ ਹੁੰਦੀ ਹੈ ਅੱਛਾ ਹਾਂਜੀ ਠੀਕ ਹੈ ਤੇ ਆਪਣਾ ਨੰਬਰ ਵੀ ਇੱਕ ਕੰਟੈਕਟ ਨੰਬਰ ਵੈਸੇ ਥੱਲੇ ਚੱਲ ਰਿਹਾ ਕੋਈ ਬੋਲ ਵੀ ਦਿਓ ਮੇਰਾ ਸਰ ਕੰਟੈਕਟ ਨੰਬਰ ਹੈ 9815997644 ਠੀਕ ਹੈ ਬਾਈ ਬਾਕੀ ਬਾਈ ਜੇ ਕਿਸੇ ਨੂੰ ਹੋਰ ਜ਼ਿਆਦਾ ਇਨਕੁਆਇਰੀਆਂ ਨੇ ਤੁਸੀਂ ਕਾਲ ਕਰ ਲਿਓ ਤੇ ਉਮੀਦ ਹੈ ਕਿ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਊਗਾ ਜੇ ਵਧੀਆ ਲੱਗਿਆ ਸਾਨੂੰ ਜ਼ਰੂਰ ਦੱਸਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੁਸੀਂ ਮੈਨੂੰ ਵੀ ਇੰਸਟਾਗ੍ਰam ਤੇ ਫੋਲੋ ਕਰ ਸਕਦੇ ਹੋ ਜ਼ਿਆਦਾ ਇਨਫੋਰਮੇਸ਼ਨ ਵਾਸਤੇ ਨਵੇਂ ਅਪਡੇਟਸ ਵਾਸਤੇ ਤੇ ਥੈਂਕ ਯੂ ਸੋ ਮੱਚ ਬਾਈ ਇੰਨੀ ਵਧੀਆ ਇਨਫੋਰਮੇਸ਼ਨ ਦਿੱਤੀ ਹੈ ਇਹ ਨਵੀਂ ਚੀਜ਼ ਹੈ ਮੈਂ ਕੰਸਟਰਕਸ਼ਨ ਦੇ ਵਲੌਗਸ ਪਾਉਂਦਾ ਹੁੰਦਾ ਸੀ ਪਰ ਇਹ ਚੀਜ਼ ਚਲੋ ਇੱਕ ਨਵੀਂ ਹੈ ਮਾਰਕੀਟ ਚ ਆਈ ਹੈ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਬਿਲਕੁਲ ਉਮੀਦ ਹੈ ਕਿ ਤੁਸੀਂ ਇਹਨੂੰ ਪਿਆਰ ਦਿਓਗੇ ਤੇ ਮਿਲਦੇ ਹਾਂ ਹੋਰ ਨਵੇਂ ਇਦਾਂ ਦੇ ਵਲੌਗ ਲੈ ਕੇ ਬਾਏ ਬਾਏ